अज जिस योधे दे नाल तुहानू मिलाउण लग्गिया ना, एक दौर सी उस खिडारी दा, जाफी हुंदे सी उहनां दा सुपना हुंदा सी कि असीं फलाणे प्लेयर नूं अज फड़ना है, चुस्त बहुत है, तेज बहुत है, फड़ लिया तां मेरा नाम हो जूगा। एक प्रकाश सिंह बादल खुद मोढे दे हथ मार के आए कहिंदा सीगा वी भाई स्टार दस मोढे ते किन्ने लाउणे। एक ऐसा टाइम सी, इन्ना नाम सी कि कनेडा दी पीआर तक पैरां ते रोल की। अज उम्र बहुत हो गई पर अज भी दावा करदे ने कि हजार डंड तां ऐ कहण दी गल है। मेरे नाल सर देवी दयाल जी ने टोरंटो चले जांदा सी, फिर मैं वैनकूवर चले जांदा सी जां होर सरी वगैरह मोगे। एक सुदर्शन शर्मा ने मैनूं उत्थे सिक्कियां नाल तोलिया सी। लेकिन देवी दयाल भी नहीं बन सकदा, मैं अपना नाम तां कानूं लैणा। मैं जिहड़े कॉलेज च जांदा सी पहलां, मैं गवर्नमेंट कॉलेज लुधियाणे गया, बेस्ट एथलीट। ठीक है, कॉलेज दी भी गेम हुंदी ने, समराले बालवा कॉलेज 3 साल बीए कीती। नानक टूर, एक महटूर हो गया, बाजी जंड हो गया, गुलजारी हो गया, बग्गे पिंड वाला मंगी हो गया, वी सारे तुहाडी इस अकैडमी दे विच रह के गए, इत्थों पढ़ के गए ने, तुहानू इस चीज़ ते माण हुंदा है? हां बिल्कुल माण हुंदा, यही मैनूं खड़ा रहा। बूटा तल बना आस्ट्रेलिया च गया होया, मंगी दा ओह कमरा सी। थोड़ा नाम हुण चलदा, ये कहिंदे उदों नाम ना पूरा तारे वांग चलदा हुंदा सी, कहिंदे जद लग जे पता वी किसे मैच दे विच भाई अज देवी दयाल हुणी आए होए ने जां उहनां दा मैच आ, ਤਾਂ ਲੋਕ ਇੱਕ ਵਾਰ ਜਿਵੇਂ ਸਾਹ ਰੋਕ ਕੇ ਖੜ ਜਾਂਦੇ ਨੇ ਮੈਚ ਦੇਖਣ ਨੂੰ, ਐਂ ਹੁੰਦਾ ਸੀ। ਦੇਖੋ ਇਹ ਆਪਣੇ ਹੱਥ ਵੀ ਆ, ਬਹੁਤ ਪਰਮਾਤਮਾ ਦੀ ਵੀ ਕਿਰਪਾ ਹੋਣੀ ਚਾਹੀਦੀ ਹੈ। ਜਿਵੇਂ ਹੁਣ ਤੁਹਾਡੀ ਏਜ ਕਿੰਨੀ ਹੋ ਗਈ? ਗਰਾਊਂਡ 'ਚ ਆ ਕੇ ਮੇਰੀ ਏਜ ਘੱਟ ਜਾਂਦੀ ਹੈ, ਘਰ ਵੱਧ ਜਾਂਦੀ ਹੈ। ਮੈਂ 76 ਰਨਿੰਗ ਆ, ਮਤਲਬ ਕੋਚ ਬਹੁਤ ਹੋ ਗਏ, ਰੈਫਰੀ ਬਹੁਤ ਹੋ ਗਏ, ਹੁਣ ਤਾਂ ਇਹਦੇ ਨਾਲ ਖੇਡਦੇ ਥੱਕਦੇ ਨਹੀਂ, ਇੰਨੇ ਹੋ ਗਏ। ਅੱਗੇ ਆਪ ਹੀ खेली दा सी, आप ही पैसे कट्ठे करी दी थी, आप ही कमेंट्री करी थी, मेरे बार के होर भी सी, ते शांति चाहिदी है। तुसी कदे ये गेम तो इना तो अक्के हो? ये कबड्डी है जड़ी कना जी, ये असी अजे धार्मिक तौर ते लैने आ, ये तपस्या साडी। क्या बात, कदे कोई पाठ करन लगे कहूगा शाम नूं रह रस करन लगे भाई मैं ये भी मैं थक गया, थक गया, उहनूं तो खुशी हुंदी आ। तुसी ये आ भी मैं थोनू पहला दस्या, मैं भी बैकयार्ड च कुर्सी डा के बैठ सकता सी, अपने घर जा इंजॉय कर सकता, मैं घर जा घट टाइम दिना, जे मैं मिलना हो मैं इत्थे ही हुंना। मोस्टली जो टूरनामेंटा ते तां हुंदा इही आ, फड़ो पैसे वंड के राह पाओ, दूगा फिर टूरनामेंट पाल, इदां नहीं है, साधन दे तौर ते लो, तपस्या करो, तपस्या करो। मैं जां मेरे वर्गे होर प्लेयर स्टार ने, बादल साहब सामने बैठे ने, वो देखणू ही सानू आए ने, उस वेले कबड्डी दी बहुत ही, हुण तां बहुत मैच हुंदे ने, साढ़े 3 टूरनामेंट हो गए इत्थे, इक हुणे करा के हटे आ, चार दा, इक चार दा करा के हटे आ, पहलां 2 हो गए साढ़े, ठीक है, 18 20 लाख खर्च हो गया। उस वेले इक ना 5-4 टूरनामेंट हुंदे सी गिणे चुणे, उहनां 'च उही प्लेयर जांदे सी जिहड़े चोटी दे हुंदे, इन्ने की प्लेयर हुंदे सी। बादल साहब नूं चा सी देखणा? हाँ, ओह बादल साहब मैं बठिंडे सी, सॉरी कनेडा सी, डीसी साहब का टैलीफोन आ गया लुधियाने, एक दल कितने आ, मैं मैं टोरंटो, बादल साहब याद करते हैं, उन्होंने कोई फंक्शन थी, उन्होंने अकैडमी शुरू करनी थी, वह भी मैं ही करवाई सी। अच्छा। कोच भी मैं इतों ही रखवाया मुंडा। ਇਹ ਜ਼ਿਕਰ ਹੁੰਦਾ ਕਿਹੜੀ ਜਗ੍ਹਾ ਦਾ ਵੀ, ਸਟਾਰ ਵਾਲਾ ਵੀ, ਪੁਲਿਸ ਦੀ ਅੱਜ ਤੁਹਾਨੂੰ ਸਟਾਰ ਦੱਸ ਕਿੰਨੇ ਚਾਹੀਦੇ ਨੇ, ਕਿਹੜੀ ਜਗ੍ਹਾ? ਜਦ ਮੈਂ ਖੇਡਦਾ ਹੁੰਦਾ ਸੀ ਉੱਥੇ ਮੈਚ ਹੋਇਆ ਜੀ ਬਾਦਲ, ਉੱਥੇ ਹਰਿਆਣੇ ਨਾਲ ਮੈਚ ਸੀ, ਬਾਦਲ ਸਾਹਿਬ ਦੇ ਮਨ 'ਚ ਸੀ ਵੀ ਪੰਜਾਬ ਜਿੱਤੇ, ਇੰਡੀਆ ਜਿੱਤੇ, ਇੰਡੀਆ ਨਹੀਂ ਪੰਜਾਬ ਜਿੱਤੇ, ਅਤੇ ਹਰਿਆਣੇ ਦੇ ਚੌਧਰੀ ਲਾਲ ਪਰਿਵਾਰ 'ਚ ਵੀ 2 ਬੰਦੇ ਬੈਠੇ ਤੇ ਉਸ ਵੇਲੇ, ਪੁਰਾਣੀ ਗੱਲ ਹੈ, ਅਤੇ ਉੱਥੇ ਅਸੀਂ ਜਿੱਤ ਗਏ ਸੀ, ਪਾਲਾ ਰਾਮ ਵੀ ਆਇਆ ਸੀ, ਹੋਰ ਵੀ ਸੁਗੜ ਸਾਗੜ ਬੜੇ ਤਕੜੇ ਸੀ, ਸਾਨੂੰ ਪਤਾ ਹੀ ਨਹੀਂ ਹੁੰਦਾ ਸੀ ਵੀ ਸਾਡੇ 'ਚ ਤਾਕਤ ਕੀ ਆ। ਮੈਂ ਬਹੁਤ ਨਿਮਰਤਾ ਨਾਲ ਕਹਿਣਾ, ਮੇਰੇ ਨਾਲ ਦੇ ਹੋਰ ਪਲੇਅਰ ਬਹੁਤ ਸੀ ਵਧੀਆ ਜੀ, ਅਤੇ ਉਹ ਤੋਂ ਬਾਅਦ ਬਾਦਲ ਸਾਹਿਬ ਨੇ ਤਾਂ ਵਰਲਡ ਕੱਪ ਦੇ ਜਿਹੜੇ ਪਲੇਅਰ ਸੀ ਉਹ 'ਚ ਮੈਂ ਡਾਇਰੈਕਟਰ ਸੀ ਟੈਕਨੀਕਲ ਸਾਈਡ ਤੋਂ, ਪਹਿਲਾ ਵਰਲਡ ਕੱਪ ਹੋਇਆ ਜੀ, ਉਹ ਸਾਰੇ ਨੌਕਰੀ ਮੈਨੂੰ ਮੀਟਿੰਗ ਹੋਈ ਉੱਥੇ ਪੰਜਾਬ ਭਵਨ 'ਚ, ਮੈਨੂੰ ਪੁੱਛ ਕੇ ਰੱਖੇ। ਯਾਨੀ ਤੁਹਾਡੇ ਤੋਂ ਮੈਂ ਕਹਿ ਸਕਦਾ ਵੀ ਤੁਹਾਡੀ ਖੇਡ ਤੋਂ ਜਾਂ ਤੁਹਾਡੇ ਤੋਂ ਖੁਸ਼ੀ ਇੰਨਾ ਜ਼ਿਆਦਾ ਸੀ ਕਿ ਉਹ ਆਫਰ ਇਸ ਕਰਕੇ ਤੁਹਾਨੂੰ ਦਿੱਤਾ? ਤੁਸੀਂ ਇਹ ਸੋਚੋ ਕਾਰਾਂ 'ਚ ਪਲੇਅਰ ਆਉਣ ਲੱਗ ਗਏ, ਅੱਗੇ ਤਾਂ ਸਾਈਕਲ ਵੀ ਨਹੀਂ ਹੁੰਦਾ ਸੀ। ਕਬੱਡੀ ਨੇ ਕਮਾਇਆ ਤਾਂ ਬਹੁਤ ਆ, ਕਬੱਡੀ ਨੇ ਕਮਾਈ ਕੀਤੀ ਆ ਜਿਹੜੇ ਤਕੜੇ ਪਲੇਅਰ, ਪਰ ਸਾਡੀ ਬਦਕਿਸਮਤੀ ਆ ਸਾਨੂੰ ਗੌਰਮੈਂਟ ਨੂੰ ਆ ਜਿਹੜੇ ਬਣ ਰਹੇ ਨੇ ਪਲੇਅਰ ਇਹਨਾਂ ਬਾਰੇ ਵੀ। ਅੱਛਾ, ਇੱਕ ਜ਼ਿਕਰ ਤੁਸੀਂ ਦੱਸਿਆ ਸੀਗਾ ਵੀ ਇਸ ਗਰਾਊਂਡ ਦੇ ਵਿੱਚ ਪਾਕਿਸਤਾਨ ਦਾ ਮੈਚ ਵੀ ਹੋਇਆ ਸੀ, ਹਾਂ
ਤੇ ਉਦੋਂ ਕਹਿੰਦੇ ਵੀ ਆ ਪੂਰੀ ਬਾਉਂਡਰੀ ਜਿਹੜੀ ਸੀ ਇਹ ਪਰਦੇ ਲਾਤੇ ਸੀ ਵੀ ਕਿਤੋਂ ਗੋਲੀ ਨਾ ਆ ਜੇ ਉਹ ਆਏ ਸੀ ਲੀਡਰ ਬਹੁਤ ਆਏ ਹੋਏ ਸੀ ਜੀ ਲੀਡਰਾਂ ਨੂੰ ਤਾਂ ਡਰ ਹੁੰਦਾ ਬਾਕੀ ਸਾਨੂੰ ਪਾਰਕਿੰਗ ਦੀ ਬੜੀ ਕਾਇ ਸੀ ਉਹਨਾਂ ਸਮੇਂ 'ਚ ਧਾਨ ਵੱਢੇ ਹੋਏ ਸੀ ਨਵੰਬਰ ਦੇ ਮਹੀਨੇ ਠੀਕ ਹੈ ਆ ਖਾਲੀ ਪਿਆ ਸੀ ਮੈਂ ਉਹਨਾਂ ਇਕੱਠ ਨਹੀਂ ਦੇਖਿਆ ਕਿਤੇ ਜਿੰਨਾ ਉਦੋਂ ਸ਼ੁਰੂਆਤ ਵੇਲੇ ਦਲੀਪ ਸਿੰਘ ਹੁੰਦੇ ਸੀ ਕਿਲਾ ਰਖੋ ਦੇ ਉਹਨਾਂ ਦੀਆਂ ਤਿੰਨ ਜੇਬਾਂ ਹੁੰਦੀਆਂ ਸੀ ਅੱਛਾ ਜਦ ਉਹਨਾਂ ਨੇ ਇੱਥੇ ਹੱਥ ਪਾ ਲੈਣਾ ਠੀਕ ਹੈ 100 ਰੁਪਏ ਅੱਛਾ ਇੱਕ ਜੇਬ 'ਚ ਹੱਥ ਪਾਉਣਾ 50 ਰੁਪਏ ਅੱਛਾ ਦੂਸਰੀ ਤੀਸਰੀ ਜੇਬ 'ਚ ਲੋਕਾਂ ਨੂੰ ਪਤਾ ਲੱਗ ਜਾਣਾ ਸੀ 20 ਰੁਪਏ ਮੈਂ ਵੀ ਖੇਲਿਆ ਉੱਥੇ ਅੱਛਾ ਉਹਨਾਂ ਨੇ ਸ਼ੁਰੂਆਤ ਪਾਈ ਸੀ ਉਸ ਤੋਂ ਬਾਅਦ ਬਾਦਲ ਸਾਹਿਬ ਨੇ ਬਹੁਤ ਪੈਸੇ ਬਣੇ ਉਸ ਤੋਂ ਬਾਅਦ ਸ਼ੁਰੂਆਤ ਉੱਥੋਂ ਕੀਤੀ ਉਹਦਾ ਟਰਾਂਸਪੋਰਟ ਸੀ ਉੱਥੇ ਕੈਲਕਟਾ ਅੱਛਾ ਜੀ ਅਖੀਰ 'ਚ ਉਹਨੂੰ ਅੱਖਾਂ ਤੋਂ ਦੇਖਣੋਂ ਹਟ ਗਿਆ ਫਿਰ ਵੀ ਉਹ ਵੀਲ ਚੇਅਰ 'ਤੇ ਬੈਠ ਕੇ ਆਇਆ ਉਹ ਨਾਲ ਦੇ ਤੋਂ ਪੁੱਛਦਾ ਸੀ ਕੌਣ ਕਬੱਡੀ ਪਾ ਰਿਹਾ ਇਹੋ ਜਿਹੇ ਪਰਮਾਤਮਾ ਲੋਕ ਜੀ ਕਈ ਵਾਰ ਦਿਲ 'ਚ ਆਉਂਦਾ ਵੀ ਗੌਰਮੈਂਟ ਕਿਉਂ ਨਹੀਂ ਇਹਨਾਂ ਨੂੰ ਐਡ ਦਿੰਦੀ ਅਸੀਂ ਅਨਾਊਂਸਮੈਂਟਾਂ ਰੋਜ਼ ਕਰਦੇ ਹਾਂ ਆਹ ਸਟੇਡੀਅਮ ਬਣਾਵਾਂਗੇ ਬਲਾਕ ਲੈਵਲ ਦਾ ਬਣਾਵਾਂਗੇ ਆ ਸਾਡੇ ਪਿਛਲੀ ਗੌਰਮੈਂਟ ਵੇਲੇ ਉਹ ਓਪਨ ਜਿੰਮ ਬਣਿਆ ਜੀ ਉਹ ਸਾਰਾ ਹੀ ਟੁੱਟ ਗਿਆ ਕਿਹਦੇ ਕੋਲ ਕੰਪਲੇਂਟ ਕਰੀਏ ਦੱਸੋ ਕਿੱਥੇ ਜਾਈਏ ਫਿਰ ਕਿੰਨਾ ਕੁ ਚਿਰ ਅਸੀਂ ਗਰਾਂਟਾਂ ਖਾਈ ਜਾਵਾਂਗੇ ਕਿੰਨਾ ਕੁ ਚਿਰ ਅਸੀਂ ਪਲੇਅਰਾਂ ਕੋਲ ਉਹੀ ਚੀਜ਼ ਨਹੀਂ ਪਹੁੰਚਾਉਂਦੇ ਜਿਹੜੀ ਇਹਨਾਂ ਵਾਸਤੇ ਆਈ ਹੈ ਦੇਖੋ ਮੈਨੂੰ ਇਹ ਪ੍ਰਾਊਡ ਆ ਮੈਂ ਅਥਲੈਟਿਕ ਕੀਤੀ ਬਹੁਤ ਰੱਜ ਕੇ ਹੋਕੀ ਖੇਲਿਆ ਸਾਬਿਆਂ ਸਿੰਘ ਦੇ ਮੁੰਡਾ ਮੇਰੇ ਨਾਲ ਖੇਡਿਆ ਪੰਜਾਬ ਲੈਵਲ ਉਹ ਤੋਂ ਬਾਅਦ ਕਬੱਡੀ ਖੇਲਿਆ ਜੀ ਜਿੱਦਾਂ ਹੀ ਜੁੜਿਆ ਹੋਇਆ ਆਸਟ੍ਰੇਲੀਆ 'ਚ ਮੈਂ ਸ਼ੁਰੂ ਕਰਾਈ ਕਿਆ ਬਾਤ ਪਹਿਲੀ ਟੀਮ ਦਾ ਵਾਈਸ ਕੈਪਟਨ ਬਣਿਆ 74 ਅਤੇ ਅਕੈਡਮੀ ਪਹਿਲੀ ਸਟਾਰਟ ਕੀਤੀ ਜੀ ਪਹਿਲੀ ਟੀਮ ਜਿਹੜੀ ਗਈ ਆ ਬਾਹਰ ਇੰਗਲੈਂਡ ਜਾਂ ਪਤਾ ਹੀ ਨਹੀਂ ਸੀ ਸਾਨੂੰ ਅਤੇ ਉਸ ਵੇਲੇ ਮੈਂ ਮੈਂਬਰ ਸੀ ਅਤੇ ਇੱਦਾਂ ਇੱਦਾਂ ਦੇ ਮੁਲਕ ਆਸਟ੍ਰੇਲੀਆ 'ਚ ਤਾਂ ਪਤਾ ਹੀ ਨਹੀਂ ਸੀ ਕਬੱਡੀ ਦਾ ਹੁਣ ਕਿੰਨੇ ਲੋਕ ਜਾਂਦੇ ਨੇ ਦੇਖੋ ਬਹੁਤੇ ਅਸੀਂ ਬੀਮ ਲਾਉਂਦੇ ਹੁੰਦੇ ਸੀ ਉਹ ਜਿਹੜੇ ਬੀਮ ਨੇ ਠੀਕ ਹੈ ਜੀ ਅਤੇ ਉਹ 50 ਤੱਕ ਚਲੇ ਜਾਂਦੇ ਸੀ ਠੀਕ ਹੈ ਬਾਕੀ ਕਈ ਵਾਰ ਪਾਵਰ ਹੀ ਬਹੁਤ ਹੁੰਦੀ ਸੀ ਜੀ ਐਂ ਫੁੱਟਬਾਲ ਮਾਰ ਕੇ ਕਿੱਕ ਮਾਰੇ ਇੱਦਾਂ ਦੇਖੇ ਜਾਣੇ ਵੀ ਉੱਪਰ ਕਿੰਨੇ ਜਾਣ ਆਪ ਜਾਏ ਪਿੱਛੇ ਇੰਨੀ ਵੀ ਉਹ ਤਾਰਿਆਂ ਨੂੰ ਲੈ ਆਉਂਦੀ ਸੀ ਪਰ ਕੋਈ ਹਾਈਟ ਲੈਂਦੀ ਸੀ ਠੀਕ ਦੂਸਰਾ ਇਹ ਆ ਜਦ ਮੈਂ ਰਿਲੈਕਸ ਹੁੰਦਾ ਸੀ ਮੇਰੇ ਉੱਪਰ 7-7 ਬੰਦੇ ਖੜ ਜਾਂਦੇ ਸੀ ਉਸ ਵੇਲੇ ਤੁਹਾਡੇ ਉੱਤੇ 7 ਬੰਦੇ 7 ਬੰਦੇ ਇੱਕ ਜਗ੍ਹਾ ਨਹੀਂ ਸਾਰੇ ਬੋਡੀ ਮੈਂ ਸਮਝ ਗਿਆ ਤੇ ਇਹ ਆ ਵੀ ਉਸ ਵੇਲੇ ਤਾਂ ਯਾਰ ਨਸ਼ਾ ਹੀ ਹੋਰ ਸੀ ਜਵਾਨੀ ਦਾ ਹੁਣ ਵੀ ਮੈਂ ਡਾਕਟਰਾਂ ਨੇ ਹੁਣ ਬੰਦ ਕੀਤਾ ਵੀ ਜੁਆਇੰਟ ਰਾਤ ਨੂੰ ਦੁਖਦੇ ਨੇ ਅੱਛਾ ਇਹ ਸੌਖਾ ਕੰਮ ਨਹੀਂ ਬਹੁਤ ਔਖਾ ਹੁੰਦਾ ਮੈਂ ਰਾਤ ਨੂੰ ਇਹ ਵੀ ਬਹੁਤ ਔਖਾ ਪਰ ਇਹ ਪਿਆਰ ਨਹੀਂ ਛੱਡ ਹੁੰਦਾ ਇਹ ਜੇ ਅਸੀਂ ਪਰੇ ਹੋ ਗਏ ਤੇ ਇਹਨਾਂ ਨੂੰ ਕੌਣ ਸਾਂਭੂ ਕੋਈ ਤਾਂ ਕੋਈ ਫਰਿਸ਼ਤਾ ਇਹਨਾਂ ਨੂੰ ਆਊਗਾ ਜੀ ਅਸੀਂ ਫਰਿਸ਼ਤੇ ਤਾਂ ਹੈ ਨਹੀਂ ਮੇਰੇ ਤੋਂ ਬਾਅਦ ਸ਼ੁਰੂਆਤ ਪਰ ਸਾਡੀ ਜਿਹੜੀ ਤਮੰਨਾ ਇਹ ਆ ਵੀ ਸਰਕਾਰ ਕੁਝ ਕਰੇ ਆਹ ਜਿਹੜੀ ਗਰਾਊਂਡ ਆ ਇਹ 'ਚ ਇਕੱਲੀ ਕਬੱਡੀ ਨਾ ਹੋਵੇ ਇਹ 'ਚ ਐਥਲੈਟਿਕ ਵੀ ਹੋਵੇ ਜੀ ਇਹ 'ਚ ਵੇਟ ਲਿਫਟਿੰਗ ਵੀ ਕਰ ਇਹ 'ਚ ਮੁੰਡੇ ਰੈਸਲਿੰਗ ਦਾ ਵੀ ਖੜ ਅਸੀਂ ਇੱਥੇ ਸ਼ੁਰੂ ਕਰਾਇਆ ਸੀ ਇੱਕ ਵਾਰ ਪਰ ਲੋਕਾਂ 'ਚ ਇਹ ਆ ਵੀ ਹਰੇਕ ਚੀਜ਼ ਕਹਿੰਦਾ ਵੀ ਯਾਰ ਪੇਸ਼ੈਂਸ ਨਹੀਂ ਹੈ ਮਿੰਟੋ ਮਿੰਟ ਹੀ ਹੋ ਜੇ ਮੈਂ ਕੈਨੇਡਾ 'ਚ ਬੈਠਾ ਇੱਕ ਰੇਡੀਓ ਸੁਣਦਾ ਸੀ ਉਹ ਟੀਵੀ 'ਤੇ ਕੁਐਸਚਨ ਰੇਡੀਓ 'ਤੇ ਕੁਐਸਚਨ ਆਇਆ ਕਹਿੰਦੇ ਕਈ ਵਾਰ ਜਿਹੜੀ ਇੰਡੀਆ ਦੇਖਿਆ ਵੀ ਰੈਡ ਲਾਈਟ ਪਾਵਰ ਕਰ ਜਾਂਦੇ ਨੇ ਕਹਿੰਦੇ ਇਹ ਕਿਉਂ ਕਰਦੇ ਨੇ ਹਾਂਜੀ ਉਹ ਰੇਡੀਓ ਵਾਲਾ ਕਹਿੰਦਾ ਕਹਿੰਦਾ ਜੀ ਉਹ ਸਾਰੇ ਸਤਮਾਹੇ ਹੁੰਦੇ ਨੇ ਉਹ ਵੇਟ ਨਹੀਂ ਕਰ ਸਕਦੇ 9 ਮਹੀਨੇ ਦਾ ਅਤੇ ਇਸੇ ਤਰ੍ਹਾਂ ਪਲੇਅਰ ਆਉਂਦੇ ਨੇ ਪੇਸ਼ੈਂਸ ਜਿਹੜਾ ਰੱਖਦਾ ਕਹਿੰਦਾ ਉਹ ਬਣ ਜਾਂਦਾ ਜਿਹੜਾ ਆਉਂਦਾ ਹੀ ਕਹਿੰਦਾ ਮੈਨੂੰ ਮਲਾਈ ਵਾਲਾ ਪਾ ਦਿਓ ਮਿਲ ਜੀ ਉਹ ਨਹੀਂ ਮਿਹਨਤ ਕਰਨੀ ਪੈਂਦੀ ਕਰ ਸਕਦੇ ਬਿਲਕੁਲ ਸਾਡੀ ਬਦਕਿਸਮਤੀ ਆ ਕਬੱਡੀ 'ਚ ਜਦ ਅਸੀਂ ਸਟਾਰਟ ਕਰਦੇ ਹਾਂ ਸਾਡੇ ਕੋਲ ਫੂਡ ਨਹੀਂ ਹੁੰਦੀ ਜਦ ਉੱਪਰ ਚਲੇ ਜਾਂਦਾ ਫਿਰ ਫੂਡ ਇੰਨੀ ਹੁੰਦੀ ਹੈ ਸਾਤੇ ਖਾ ਨਹੀਂ ਹੁੰਦੀ ਬਿਲਕੁਲ ਬਿਲਕੁਲ ਤੁਹਾਨੂੰ ਪਤਾ ਇਸ ਵੇਲੇ ਕਰੋੜਾਂ ਰੁਪਇਆ ਕਮਾ ਰਹੇ ਨੇ ਕਬੱਡੀ ਵਾਲੇ ਬਿਲਕੁਲ ਮੈਂ ਨਾਂ ਨਹੀਂ ਲੈਂਦਾ ਜੀ ਤੁਸੀਂ ਜੇ ਮੈਂ ਲਵਾਂ ਕੱਲ੍ਹ ਉਹਦਾ ਫੋਟੋ ਹੋਈ ਸੀ ਜੈਰੋ ਅਮਰੀਕਾ ਜੈਰੋ ਹਾਂ ਸਾਡਾ ਮੈਚ ਹੋਇਆ ਜੀ ਲੰਡਨ ਅੱਛਾ ਇਹਨੇ ਜਫਾ ਲਾਇਆ ਇੱਕ ਉਹ ਕਟਾਣੀ ਵਾਲਾ ਕੌਣ ਸੀ ਭਿੰਦਰ ਉਹਨੇ ਜਫਾ ਲਾਇਆ
ਨਾਲੇ ਉਹਦੇ ਤੇਲ ਇੰਨਾ ਲੱਗਿਆ ਇਹਨਾਂ ਨੂੰ ਤਾਂ ਇੱਕ ਪੈਸਾ ਨਹੀਂ ਅਨਾਉਂਸ ਹੋਇਆ ਉਹਨੂੰ ਪੈਸੇ ਤੋਂ ਪੈਸੇ ਆਉਣ ਦਾ ਵੀ ਆ ਜਾ ਵੀ ਗਰਾਊਂਡ 'ਚ ਲੱਖਾਂ ਰੁਪਈਆ ਦੇ ਯਾਨੀ ਆਪਾਂ ਕਹਿ ਸਕਦੇ ਹਾਂ ਵੀ ਜਿਹੜਾ ਜਿਹਦਾ ਵਧੀਆ ਨਾਮ ਹੈ ਬਸ ਉਹਨੂੰ ਹੀ ਲੋਕ ਥੋੜ੍ਹਾ ਜਿਹਾ ਸਪੋਰਟ ਕਰ ਦਿੰਦੇ ਨੇ ਨਵੇਂ ਬਣੇ ਨੂੰ ਸਪੋਰਟ ਨਹੀਂ ਕਰ ਰਿਹਾ ਕੋਈ ਐਕਚੁਅਲੀ ਕਰਨੀ ਵੀ ਚਾਹੀਦੀ ਹੈ ਦੇਖੋ ਮੈਂ ਇਹ ਨਹੀਂ ਕਹਿੰਦਾ ਨਾ ਕਰ ਪਰ ਯਾਰ ਜਿਹੜੇ ਜਿਹੜੇ ਉੱਠ ਰਹੇ ਨੇ ਉਹਨਾਂ ਨੂੰ ਜਿਹੜਾ ਮੁੰਡਿਆਂ ਕੋਲ ਡਰੈਸ ਲੈਣ ਦਾ ਪੈਸਾ ਨਹੀਂ ਬੂਟ ਲੈਣ ਦਾ ਪੈਸਾ ਨਹੀਂ ਉਹਨਾਂ ਨੂੰ ਵੀ ਜੇ ਹੈਲਪ ਕੀਤੀ ਜਾਵੇ ਉਹਨਾਂ ਨੂੰ ਤਾਂ ਇੱਕ ਹੌਸਲਾ ਹੀ ਬਹੁਤ ਵੱਡਾ ਹੁੰਦਾ ਯਾ ਉੱਠਣ ਦੇ ਵਿੱਚ ਬਹੁਤ ਵੱਡੀ ਹੈਲਪ ਕਰਦੇ ਆ ਕਰਦੇ ਆ ਉਹ ਭੁੱਲਰ ਖੜਾ ਦੇਖੋ ਜੀ ਉਹ ਰਾਜਸਥਾਨ ਤੋਂ ਗੰਗਾਨਗਰ ਤੋਂ 100 ਕਿਲੋਮੀਟਰ ਦੂਰ ਆਇਆ ਉਹਨਾਂ ਨੂੰ ਕੀ ਲੋੜ ਸੀ ਕੁੱਬਿਆਂ ਦੀ ਅਕੈਡਮੀ ਚਲਾਉਣ ਦੀ ਇਹੋ ਜਿਹੀਆਂ ਗਰਾਊਂਡਾਂ ਤਾਂ ਹਰੇਕ ਜਗ੍ਹਾ ਹੀ ਹੋ ਸਕਦਾ ਬਿਲਕੁਲ ਉਹ ਸੋਚ ਕੇ ਹੀ ਆਉਂਦੇ ਨੇ ਜੀ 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 ਅੱਛਾ ਮੈਂ ਡੰਡ ਆਪਣੇ ਵਿੱਚ ਰਹਿ ਗਏ ਤੁਸੀਂ ਕਿੰਨੇ ਕੁ ਡੰਡ ਤੁਸੀਂ ਗਿਣਤੀ ਦੇ ਵਿੱਚ ਤੁਸੀਂ ਬੈਠ ਤੁਸੀਂ ਦੱਸ 2000 ਤਾਂ ਚਾਹੀਦਾ ਹੀ ਹੈ ਜੀ 2000 ਹਾਂਜੀ ਕੁਛ ਵੀ ਨਹੀਂ ਹੈ ਤੁਸੀਂ ਕਿੰਨਾ ਲਾ ਲੈਂਦੇ ਸੀ ਮੈਂ 2000 2500 ਕਦੇ 1500 ਇੱਕ ਦਿਨ ਛੱਡ ਗਏ ਕਿਉਂਕਿ ਤੁਹਾਡੇ ਟਾਈਮ ਜਿਵੇਂ ਤੁਸੀਂ ਜ਼ਿਕਰ ਕੀਤਾ ਵੀ ਉਹ ਟਾਈਮ ਤਾਂ ਨਾ ਕੋਈ ਪ੍ਰੀ ਵਰਕਆਊਟ ਸੀ ਨਾ ਕੋਈ ਡਾਈਟਾ ਪ੍ਰੋਪਰਲੀ ਸੀ ਨਾ ਵੇ ਪ੍ਰੋਟੀਨ ਸੀਗੇ ਤੁਸੀਂ ਜ਼ਿਕਰ ਕੀਤਾ ਸੀ ਵੀਡੀਓ ਦੇ ਵਿੱਚ ਕਿ ਤੁਸੀਂ ਮੈਚ ਜਾਣ ਤੋਂ ਪਹਿਲਾਂ ਠੰਡੇ ਪਾਣੀ ਨਾਲ ਨਹਾ ਕੇ ਜਾਂਦੇ ਸੀ ਤੁਹਾਨੂੰ ਫੁਰਤੀ ਆ ਜਾਂਦੀ ਸੀ ਕੋਈ ਉਹ ਵੈਸੇ ਦੇਸੀ ਨੁਸਖੇ ਜਿਹੜੇ ਪਲੇਅਰਾਂ ਵਾਸਤੇ ਖਾਸ ਹੋ ਸਕਦੇ ਨੇ ਸਾਡੇ ਵੇਲੇ ਦੇਸੀ ਅੰਡੇ ਹੁੰਦੇ ਸੀ ਮੈਂ 20 ਪੀਂਦਾ ਹੁੰਦਾ ਸੀ ਐਡਾ ਗਲਾਸ ਕੱਚੇ ਹੀ ਪੀਣੇ ਤੇ ਗਰਾਉਂਡ ਹੀ ਥੋੜਾ ਕੋਈ ਪੀਂਦੇ ਵੀ ਉਹਨਾਂ ਤੋਂ ਹੀ ਮੰਗਾ ਕੇ ਦੀ ਜਿਹੜਾ ਮੈਚ ਖੇਡਣਾ ਚਾਹੀਦਾ ਸੀ ਸਾਡੇ ਕੋਲ ਕਿਤੇ ਪੈਸੇ ਹੁੰਦੇ ਸੀ ਯਾਰ ਤੇ ਉਹ ਤੋਂ ਬਾਅਦ ਠੰਡੇ ਪਾਣੀ 'ਚ 9 ਫੁੱਟ 'ਚ ਕਰੰਟ ਆਉਂਦਾ ਅੱਛਾ ਬਾਕੀ ਇਹ ਆ ਅੱਜ ਕੱਲ੍ਹ ਆ ਤਾਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਪਲੇਅਰ ਸਾਡੇ ਕੋਲ ਆਉਂਦੇ ਨੇ ਜਿਹੜੇ ਵੀ ਪਲੇਅਰ ਆਉਂਦੇ ਨੇ ਉਹ ਸੋਚਦੇ ਨੇ ਕਿ ਨਾ ਅਸੀਂ ਆਉਂਦੇ ਹੀ ਪਲੇਅਰ ਬਣ ਜਾਈਏ ਪਹਿਲਾਂ ਤਾਂ ਪਲੇਅਰ ਆਉਂਦੇ ਨੇ ਪੂਰਾ ਚੁੱਕਦੇ ਨੇ ਕੋਈ ਡੱਬਾ ਡੁੱਬੇ ਨਾਲ ਮੱਥਾ ਵੀ ਟੇਕ ਦਿੰਦਾ ਇਹ ਅਕੈਡਮੀ 'ਚ ਅਸੀਂ ਕਿਸੇ ਤੋਂ ਕੋਈ ਪੈਸਾ ਨਹੀਂ ਲੈਂਦੇ ਨਾ ਇੱਧਰੋਂ ਨਾ ਰਹਿਣ ਦਾ ਨਾ ਕੋਚਿੰਗ ਦਾ ਫ੍ਰੀ ਆ ਸਭ ਕੁਛ ਉਹ ਤੋਂ ਬਾਅਦ ਜੇ ਪਲੇਅਰ ਬਣ ਜਾਂਦੇ ਫਿਰ ਗੋਡੇ ਤੱਕ ਆਉਂਦੇ ਨੇ ਫਿਰ ਇੱਥੇ ਕੁ ਤੱਕ ਆਉਂਦੇ ਨੇ ਕਿਉਂਕਿ ਲਿਆਕਤ ਨਹੀਂ ਉਹਨਾਂ ਨੂੰ ਦੂਜਾ ਇਹ ਆ ਵੀ ਜਿਹੜੇ ਪਲੇਅਰ ਰੈਗੂਲਰ ਮਿਹਨਤ ਕਰਦੇ ਨੇ ਉਹ ਤਾਂ ਪਹੁੰਚ ਜਾਂਦੇ ਨੇ ਜੀ ਕੋਈ ਸੋਚਦੇ ਨੇ ਕਿ ਨਾ ਮੈਂ ਤਾਂ ਆਪ ਕਹਿੰਦਾ ਹੁੰਦਾ ਇਹਨਾਂ ਨੂੰ ਮਾਂ ਬਾਪ ਦਾ ਪੈਸਾ ਖਰਾਬ ਨਾ ਕਰੋ ਇੱਥੇ ਸਿੱਖ ਕੇ ਜਾਓ ਅਤੇ ਪਲੇਅਰ ਤਾਂ ਉਹੀ ਬਣਦਾ ਜੀ ਅਤੇ ਜਿਹੜਾ ਮਿਹਨਤ ਕਰੂ ਅਤੇ ਅਕਾਲ ਪੁਰਖ ਦੀ ਕਿਰਪਾ ਦੋਵੇਂ ਗੱਲਾਂ ਜਿਹਨੇ ਹੁਣ ਪ੍ਰੈਕਟਿਸ ਕਰਕੇ ਨੀਲੋਂ ਦੇ ਪੁੱਲ 'ਤੇ ਗੇੜਾ ਮਾਰਨ ਚਲੇ ਜਾਣਾ ਡਾਇਟ ਦਾ ਧਿਆਨ ਨਹੀਂ ਰੱਖਣਾ ਰੈਸਟ ਦਾ ਧਿਆਨ ਨਹੀਂ ਰੱਖਣਾ ਆਪਾਂ ਆਖਰ ਦੇ ਵਿੱਚ ਹੁਣ ਦਰਸ਼ਕਾਂ ਤੋਂ ਇਜਾਜ਼ਤ ਲੈਣੀ ਹੈ ਪਰ ਇੱਕ ਸਵਾਲ ਮੇਰੇ ਜ਼ਿਹਨ ਦੇ ਵਿੱਚ ਜਿਹੜਾ ਮੈਂ ਰਹਿ ਜਾਣਾ ਪੁੱਛਣਾ ਕਿਉਂਕਿ ਇੱਕ ਬਹੁਤ ਵੱਡਾ ਘਾਟਾ ਜਿਹੜਾ ਆ ਤੁਹਾਡੇ ਤੁਹਾਨੂੰ ਲੱਗਿਆ ਜਿਹੜਾ ਬੇਟੇ